ਧੰਨ ਵਾਹਿ ਗੁਰੂ ਸਾਹਿਬ ਜੀ ਮਾਗ ਮਚਨ ਸੰਗ ਸਾਧੂਨਾ ਧੂੜੀ ਕਰ ਕਿਸ਼ਨਾਨ ਹਰਿ ਕਾ ਨਾਮ ਤਿਹਾਏ ਸੋਹਣਾ ਸਭਨਾ ਨੋ ਜਨਮ ਕਰਮ ਮਲ ਉਤਰ ਮਨ ਤੇ ਜਾਏ ਗੁਮਾਨ ਕਾਮ ਕ੍ਰੋਧ ਨਾ ਮੋਹੀਐ ਬਿਨਸੇ ਲੋਭ ਸੁਆਮ ਸੱਚੇ ਮਾਰਗ ਚਲਦੀਆਂ ਉਸਤਤ ਕਰੇ ਜਹਾਨ ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ ਜਿਸਨੂੰ ਦੇਵੇ ਦਇਆ ਕਰ ਸੋਈ ਪੁਰਖ ਸੁਜਾਨ ਜਿਨ੍ਹਾਂ ਮਿਲਿਆ ਪ੍ਰਭ ਆਪਣਾ ਨਾਨਕ ਤਿੰਨ ਕੁਰਬਾਨ ਮਾਗ ਸੁੱਚੇ ਸੇ ਕਾਢੀਐ ਜਨ ਪੂਰਾ ਗੁਰ ਮਿਹਰਬਾਨ ਮਾਗ ਸੁੱਚੇ ਸੇ ਜਿਨ ਪੂਰਾ ਗੁਰ ਮਿਹਰਬਾਨ ਸੰਮਤ ਸਨ ਅਨੁਸਾਰ ਅੱਜ ਸਾਲ ਦਾ ਗਿਆਰਵਾਂ ਮਹੀਨਾ ਆਰੰਭ ਹੁੰਦਾ ਹੈ ਜਿਸ ਦਾ ਨਾਮ ਹੈ ਮਾਘ। ਗੁਰੂ ਸਾਹਿਬ ਨੇ ਮਾਘ ਮਹੀਨੇ ਰਾਹੀਂ ਉਪਦੇਸ਼ ਕੀ ਕੀਤਾ ਹੈ ਉਹ ਆਪਾਂ ਨੇ ਸਰਵਣ ਕਰਨਾ ਹੈ। ਕਥਾ ਆਰੰਭ ਕਰਾਂ ਸਤਿਗੁਰ ਪਾਤਸ਼ਾਹ ਵੱਲੋਂ ਬਖਸ਼ੀ ਫਤਿਹ ਦੇ ਨਾਲ ਸਾਂਝ ਪਾਈਏ। ਸਾਰੇ ਪਿਆਰ ਨਾਲ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੀਤਾ ਸ਼ਸਤਰਾਂ ਅਨੁਸਾਰ ਮਾਘ ਮਹੀਨੇ ਦੀ ਸੰਗਰਾਂਦ ਪਵਿੱਤਰ ਮੰਨੀ ਗਈ ਹੈ। ਬੀਤਾ ਸ਼ਸਤਰਾਂ ਦੇ ਵਿਚਾਰ ਅਨੁਸਾਰ ਤੇ ਦੂਸਰੀ ਕਮਿਊਨਿਟੀ ਦੇ ਲੋਕ ਜੋ ਵੇਦਾਂ ਸ਼ਸਤਰਾਂ ਨੂੰ ਮੰਨਦੇ ਹਨ ਉਹ ਇਸ ਦਿਨ ਥਾਂ ਥਾਂ ਤੇ ਜਾ ਕੇ ਤੀਰਥਾਂ ਤੇ ਇਸ਼ਨਾਨ ਕਰਦੇ ਨੇ, ਪੁੰਨ ਦਾਨ ਕਰਦੇ ਨੇ ਤੇ ਸਮਝਦੇ ਕਿ ਬੜਾ ਧਰਮ ਦਾ ਅਸੀਂ ਕਰਮ ਕਰ ਲਿਆ ਤੇ ਰੱਬ ਇਸ ਦੇ ਨਾਲ ਬੜਾ ਖੁਸ਼ ਹੋਵੇਗਾ। ਪ੍ਰਯਾਗ ਅਲਾਹਾਬਾਦ ਇੱਥੇ ਤਿੰਨ ਨਦੀਆਂ ਦਾ ਮੇਲ ਹੁੰਦਾ, ਸੰਗਮ ਹੁੰਦਾ ਹੈ, ਗੰਗਾ ਜਮੁਨਾ ਸਰਸਵਤੀ। ਹਿੰਦੂ ਲੋਕ ਇੱਥੇ ਇਸ਼ਨਾਨ ਕਰਦੇ ਜਾ ਕੇ ਦਾਨ ਪੁੰਨ ਕਰਦੇ ਜਾ ਕੇ ਤੇ ਫਿਰ ਮਨ ਹੀ ਮਨ ਕਹਿੰਦੇ ਅੱਜ ਸਾਡੇ ਤੇ ਰੱਬ ਬੜਾ ਖੁਸ਼ ਹੋਇਆ ਜੋ ਸਾਨੂੰ ਇਸ ਥਾਂ ਦੇ ਇਸ਼ਨਾਨ ਨਸੀਬ ਹੋਏ ਹੈ। ਪਵਿੱਤਰ ਦਿਹਾੜਾ ਮੰਨਦੇ ਹਨ, ਸਿੱਖ ਵੀ ਕੋਈ ਘੱਟ ਨਹੀਂ ਹੈ ਕਿਉਂਕਿ ਸਿੱਖਾਂ ਨੂੰ ਬਾਣੀ ਦਾ ਬੋਧ ਕੋਈ ਨਹੀਂ ਗੁਸਤਾਖੀ ਮਾਫ਼।
ਗੁਰਬਾਣੀ ਦਾ ਬੋਧ ਸਿੱਖਾਂ ਨੂੰ ਨਹੀਂ ਹੈ, ਪੱਕਾ ਗਿਆਨ ਨਹੀਂ ਹੈ। ਸਿੱਖ ਤੇ ਗੁਰਦੁਆਰੇ ਆਉਂਦੇ ਕੇਵਲ ਮੱਥਾ ਟੇਕਦੇ, ਲੰਗਰ ਛਕਦੇ ਤੇ ਚਲੇ ਜਾਂਦੇ ਹਨ। ਭਾਗਾਂ ਵਾਲੇ ਸਤਸੰਗੀ ਜਿਹੜੇ ਬੈਠ ਕੇ ਸੁਣਦੇ, ਉਹ ਭਾਗਾਂ ਵਾਲੇ ਹਨ ਜਿਹੜੇ ਘਰੋਂ ਤੈਅ ਕਰਕੇ ਆਉਂਦੇ ਵੀ ਗੁਰਦੁਆਰੇ ਜਾ ਕੇ ਬੈਠ ਕੇ ਸੁਣਨਾ ਹੈ। ਮਕਸਦ ਉਹਨਾਂ ਦਾ ਹੋਵੇ ਅਸੀਂ ਆਪਣੇ ਵਿਚਾਰ ਸੰਗਤ ਦੇ ਵਿੱਚ ਜਾ ਕੇ ਤੋੜਨੇ ਹੈ ਤੇ ਗੁਰੂ ਦੇ ਵਿਚਾਰ ਮਨ ਦੇ ਅੰਦਰ ਜੋੜਨੇ ਹੈ। ਜਿਨ੍ਹਾਂ ਦਾ ਮਕਸਦ ਇਹ ਹੈ ਉਹਨਾਂ ਦਾ ਗੁਰਦੁਆਰੇ ਆਇਆ ਸਫਲ ਹੈ। ਜਿਨ੍ਹਾਂ ਦਾ ਮਕਸਦ ਕੇਵਲ ਲੰਗਰ ਛਕਣਾ ਹੈ, ਦੂਸਰਾ ਕੋਈ ਮਕਸਦ ਨਹੀਂ, ਜਜ਼ਬਾਤਾਂ ਨੂੰ ਅੰਦਰ ਟਿਕਾ ਕੇ ਸੁਣ ਲੈਣਾ, ਉਹਨਾਂ ਦਾ ਆਉਣਾ ਬੇਅਰਥ ਹੈ। ਕਿਉਂਕਿ ਗੁਰਦੁਆਰੇ ਆਉਣ ਦਾ ਤੇ ਮਕਸਦ ਇਹ ਹੈ, ਗੁਰੂ ਦੀ ਸਿੱਖਿਆ ਲੈਣ ਆਉਣਾ, ਆਪਣੇ ਆਪ ਨੂੰ ਗੁਰੂ ਦੀ ਸਿੱਖਿਆ ਅਨੁਸਾਰ ਢਾਲ ਲੈਣਾ। ਗੁਰੂ ਸਾਹਿਬ ਨੇ ਕਿੰਨੀ ਮੁਸ਼ਕਤ ਕੀਤੀ ਹੈ, ਘਾਲਣਾ ਕੀਤੀ ਜੋ ਸਾਨੂੰ ਇਹ ਰੱਬੀ ਬਾਣੀ ਸਾਡੇ ਜੀਵਨ ਮਾਰਗ ਦਰਸ਼ਨ ਵਾਸਤੇ ਦਿੱਤੀ ਹੈ। ਪਰ ਅਸੀਂ ਉਸ ਸਤਿਗੁਰੂ ਪਾਤਸ਼ਾਹ ਜੀ ਦੀ ਘਾਲਣਾ ਤੋਂ ਕੋਈ ਲਾਹਾ ਨਹੀਂ ਲੈ ਸਕਦੇ। ਮੁਹੰਮਦ ਅਕਬਾਲ ਇਤਰਾਜ਼ ਕਰਦਾ ਹੈ, ਬਾਂਗੇ ਤਰ੍ਹਾਂ ਕਿਤਾਬ ਹੈ, ਸਰ ਮੁਹੰਮਦ ਅਕਬਾਲ ਨੇ ਲਿਖੀ ਤੇ ਉਹਦੇ ਵਿੱਚ ਇੱਕ ਨਜ਼ਮ ਹੈ ਨਾਨਕ। ਮੁਹੰਮਦ ਇਕਬਾਲ ਉਸ ਨਜ਼ਮ ਦੇ ਵਿੱਚ ਲਿਖਦਾ, ਸ਼ਮਾ ਹੱਕ ਮੇ ਜੋ ਮੁਨੱਵਰ ਹੋ ਵੋ ਜਬ ਮਹਿਫਲ ਨਾ ਥੀ, ਵਾਰਿਸ਼ ਰਹਿਮਤ ਤੋਂ ਹੋਈ ਮਗਰ ਜ਼ਮੀਨ ਕਾਬਲ ਨਾ ਥੀ। ਐ ਗੁਰੂ ਨਾਨਕ ਪਾਤਸ਼ਾਹ ਜੀ, ਤੁਸੀਂ ਸੱਚ ਦੀ ਸ਼ਮਾ ਜਗਾਈ, ਸੱਚ ਦਾ ਦੀਵਾ ਬਾਲਿਆ, ਪਰ ਜਿਨ੍ਹਾਂ ਵਾਸਤੇ ਬਾਲਿਆ ਉਹਨਾਂ ਦੀ ਅੱਖਾਂ ਹੀ ਮੀਟ ਲਈਆਂ, ਕੁਝ ਪ੍ਰਾਪਤ ਹੀ ਨਹੀਂ ਕੀਤਾ, ਅੱਖਾਂ ਹੀ ਮੀਟ ਲਈਆਂ। ਅਸੀਂ ਅੱਖਾਂ ਸੱਚ ਮੀਟੀਆਂ ਹੋਈਆਂ ਹਨ, ਗੁਰੂ ਗ੍ਰੰਥ ਸਾਹਿਬ ਤੋਂ ਕੁਝ ਅਸੀਂ ਲੈ ਨਹੀਂ ਸਕੇ। ਸ਼ਮਾ ਹੱਕ ਮੇ ਜੋ ਮੁਨੱਵਰ ਹੋ ਵੋ ਜਬ ਮਹਿਫਲ ਨਾ ਥੀ, ਵਾਰਿਸ਼ ਰਹਿਮਤ ਤੋਂ ਹੋਈ ਮਗਰ ਜ਼ਮੀਨ ਕਾਬਲ ਨਾ ਥੀ। ਗੁਰੂ ਨਾਨਕ ਪਾਤਸ਼ਾਹ ਜੀ, ਤੁਸੀਂ ਰਹਿਮਤ ਦੀ ਬਖਸ਼ਿਸ਼ ਦੀ ਵਰਖਾ ਬੜੀ ਕੀਤੀ ਆਤਮਿਕ ਗਿਆਨ ਦੀ, ਪਰ ਜਿਨ੍ਹਾਂ ਵਾਸਤੇ ਸਿੱਖਾਂ ਵਾਸਤੇ ਕੀਤੀ ਉਹਨਾਂ ਦੇ ਜੀਵਨ ਕਲਰਾਟੀ ਧਰਤੀ ਵਰਗੇ ਨਿਕਲੇ, ਕੁਛ ਪੈਦਾ ਹੀ ਨਹੀਂ ਕਰ ਸਕੇ, ਨਹੀਂ ਪੈਦਾ ਕਰ ਸਕੇ। ਕਿਉਂਕਿ ਅਸੀਂ ਬਸ ਮੱਥਾ ਟੇਕਣ ਤੱਕ, ਲੰਗਰ ਛਕਣ ਤੱਕ ਸੀਮਤ ਹਾਂ। ਅਸੀਂ ਜ਼ਿਆਦਾ ਐਤਵਾਰ ਦੇ ਸਿੱਖ ਜਾਂ ਸੰਗਰਾਂਦਾਂ ਦੇ ਸਿੱਖ ਬਣ ਗਏ ਹਾਂ। ਮਨਾਉਣੇ ਹੁੰਦੇ ਸੰਗਰਾਂਦ, ਜਿਵੇਂ ਉੱਠ ਗਈ ਹੁੰਦੀ, ਰੁੱਸ ਗਈ ਹੁੰਦੀ ਸੰਗਰਾਂਦ, ਹਰ ਮਹੀਨੇ ਮਨਾਉਣ ਆ ਜਾਂਦੇ ਹਾਂ। ਰੁੱਸ ਗਈ ਹੈ? ਨਹੀਂ, ਰੁੱਸੇ ਤਾਂ ਸਾਡੇ ਮਨ ਹੀ ਹੈ। ਗੁਰੂ ਦੀ ਵਿਚਾਰ ਵੱਲ, ਗੁਰੂ ਦੀ ਸਿੱਖਿਆ ਵੱਲ ਮੰਨਦਾ ਹੀ ਨਹੀਂ, ਮਨ ਤੇ ਕਦੀ ਵੀ ਨਹੀਂ ਮੰਨਦਾ ਸਾਡਾ ਮਨ। ਮੰਨਿਆ, ਜੇ ਮੰਨਿਆ ਹੁੰਦਾ ਤੇ ਅੱਜ ਸਿੱਖਾਂ ਦੀ ਨਿਗਰ ਦੀ ਆਦਤ ਇਹ ਨਾ ਹੁੰਦੀ। ਹੈ ਬੜਾ ਕੌੜਾ ਇਹ ਸੱਚ, ਪਰ ਹੈ ਸੱਚ। ਸਾਡੇ ਕੋਲੋਂ ਜਹਾਨ ਦੀਆਂ ਗੱਲਾਂ ਸੁਣ ਲਓ, ਉੱਥੇ ਬੈਠ ਕੇ ਲੰਗਰਾਂ ਵਿੱਚ ਇੱਧਰ ਉੱਧਰ, ਜੇ ਜਪਜੀ ਸਾਹਿਬ ਦੀਆਂ ਦੋ ਪੰਕਤੀਆਂ ਦੇ ਅਰਥ ਪੁੱਛ ਲਵਾਂ, ਫਿਰ ਸ਼ਾਇਦ ਹੀ ਕੋਈ ਭਾਗਾਂ ਵਾਲਾ ਨਿਤਰਦਾ ਹੈ।
ਚਾਰ ਸਾਹਿਬਜ਼ਾਦਿਆਂ ਨੇ ਸਾਡੀ ਗੈਰਤ ਅਤੇ ਅਣਖ ਲਈ ਸ਼ਹਾਦਤਾਂ ਦਿੱਤੀਆਂ। ਸਿੱਖਾਂ ਦੇ ਬੱਚਿਆਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਂ ਘੱਟ ਆਉਂਦੇ। ਸੋਸ਼ਲ ਮੀਡੀਆ ਵਾਲਿਆਂ ਨੇ ਬੱਚਿਆਂ ਨੂੰ ਪੁੱਛਿਆ ਮਾਈਕ ਅੱਗੇ ਰੱਖ ਰੱਖ ਕੇ ਵੀ ਹੈ ਫਤਿਹਗੜ੍ਹ ਦਾ ਜੋੜ ਮੇਲਾ ਕਿਉਂ ਮਨਾਇਆ ਜਾਂਦਾ। 99% ਬੱਚਿਆਂ ਦਾ ਜਵਾਬ ਗਲਤ ਸੀ, ਪਤਾ ਹੀ ਨਹੀਂ। ਸਾਨੂੰ ਆਪਣੇ ਮਹਾਨ ਮਹਾਨ ਵਿਰਸੇ ਦਾ ਨਹੀਂ ਪਤਾ, ਕਿਉਂਕਿ ਗੁਰਦੁਆਰੇ ਬੈਠਣਾ ਤੇ ਸਿੱਖਿਆ ਹੀ ਨਹੀਂ ਅਸੀਂ, ਸਿੱਖਿਆ ਹੀ ਗੁਰਦੁਆਰੇ ਬੈਠਣਾ ਤੇ ਅਸੀਂ ਅਸੀਂ ਜਲਦੀ ਆਉਂਦੇ ਕਹਿੰਦੇ ਜਲਦੀ ਜਲਦੀ ਸਮਾਪਤ ਹੋਵੇ, ਲੰਗਰ ਛਕੀਏ, ਗੱਲਾਂ ਕਰੀਏ, ਚਾਰ ਪੰਜ ਇੱਕ ਦੂਸਰੇ ਨੂੰ ਸੂਟ ਦਿਖਾਈਏ ਕਿੱਥੋਂ ਲਿਆ ਕਿੰਨੇ ਦਾ ਲਿਆ। ਕਿ ਸੱਚ ਨਹੀਂ ਇਹ ਪਰ ਕੌੜਾ ਹੈ। ਦਵਾਈ ਹਮੇਸ਼ਾ ਕੌੜੀ ਹੁੰਦੀ ਪਰ ਮਨੁੱਖ ਨੂੰ ਅਰੋਗ ਕਰ ਦਿੰਦੀ ਹੈ। ਸੱਚ ਕੌੜਾ ਹੁੰਦਾ ਜਿਹੜਾ ਮੰਨ ਲਵੇ, ਜੀਵਨ ਉਸਦਾ ਸਫਲ ਹੋ ਜਾਂਦਾ ਹੈ। ਇਸ ਕਰਕੇ ਇੱਕ ਤੇ ਸੰਗਤ ਦੇ ਵਿੱਚ ਬੈਠਣਾ ਸਿੱਖੋ। ਬੱਚੇ ਜੇ ਰੌਲਾ ਪਾਉਂਦੇ ਮੈਨੂੰ ਪਤਾ ਹੈ, ਮਾਂ ਬਾਪ ਦਾ ਫਰਜ਼ ਬਣਦਾ ਘਰੋਂ ਆਉਣ ਤੇ ਬੱਚੇ ਨੂੰ ਸਿਖਾ ਕੇ ਲਿਆਓ। ਬੱਚਾ ਖੇਡਣ ਨਹੀਂ ਚੱਲੇ ਉੱਥੇ, ਗੁਰਦੁਆਰੇ ਚੱਲੇ ਹਾਂ, ਸੁਣਨ ਵਾਸਤੇ ਚੱਲੇ ਹਾਂ, ਸਿੱਖ ਕੇ ਆਓ। ਲੰਗਰ ਛਕਣ ਕੇਵਲ ਨਹੀਂ ਚੱਲੇ ਅਸੀਂ, ਗੁਰੂ ਦੇ ਸ਼ਬਦ ਦਾ ਲੰਗਰ ਮੰਨ ਕਰਕੇ ਛਕਣ ਆਏ ਹਾਂ। ਜਿਸ ਦਿਨ ਸਿੱਖਾਂ ਨੇ ਗੁਰਦੁਆਰੇ ਆਉਣਾ ਸਿੱਖ ਲਿਆ, ਕਥਾ ਦੀ ਬਾਤ ਦੀ ਗੱਲ ਹੈ, ਇਹ ਤੇ ਬੜੀ ਦੂਰ ਦੀ ਗੱਲ ਵੀ ਕਥਾ ਸਿੱਖਣੀ ਅਸੀਂ, ਕਥਾ ਮੰਨਣੀ, ਇਹ ਬੜੀ ਦੂਰ ਦੀ ਗੱਲ ਹੈ। ਜਿਸ ਦਿਨ ਸਿੱਖਾਂ ਦਾ ਮਕਸਦ ਗੁਰਦੁਆਰੇ ਆਉਣ ਦਾ ਗੁਰੂ ਨੂੰ ਸੁਣਨਾ ਹੋ ਗਿਆ, ਸਿੱਖਾਂ ਦੇ ਜੀਵਨ ਦੇ ਅੰਦਰ ਤਬਦੀਲੀ ਆਉਣੀ ਸ਼ੁਰੂ ਹੋ ਗਈ, ਪਤਤ ਪੁਣਾ ਖਤਮ ਹੋ ਗਏਗਾ। ਪਤਤ ਕਿਉਂ ਅੱਜ ਪਤਤ ਹੋਈ ਜਾ ਰਹੇ, ਸਿੱਖੀ ਤੋਂ ਕਿਉਂ ਦੂਰ ਹੁੰਦੇ ਜਾ ਰਹੇ? ਗੁਰਦੁਆਰੇ ਸਾਨੂੰ ਆਉਣਾ ਹੀ ਨਹੀਂ ਆਇਆ ਪੱਲੇ, ਗੁਰਦੁਆਰੇ ਖੋਲ ਲੈ, ਇੱਥੇ ਖੋਲ ਲਿਆ, ਉੱਥੇ ਖੋਲ ਲਿਆ, ਉੱਥੇ ਖੋਲ ਲਿਆ, ਕੀ ਕਰਨ ਵਾਸਤੇ? ਕਦੀ ਖਿਆਲ ਕੀਤਾ ਤੁਸੀਂ, ਸੋਚਿਆ ਕਿ ਨਾ ਨਾ ਸਾਨੂੰ ਤੇ ਸੋਚਣ ਵਾਸਤੇ ਹੋਰ ਬੜੇ ਮੈਟਰ ਆ ਸਾਡੇ ਕੋਲ, ਉਹ ਕਿਹੜੀ ਜਾਤ ਦਾ ਹੈ, ਉਹ ਕਿੱਥੋਂ ਆਇਆ, ਉਹ ਕੀ ਕਰਦਾ, ਉਹਦੀ ਲੜਕੀ ਕਿਹਦੇ ਨਾਲ ਚੱਲੇਗੀ, ਉਹਦੀ ਨੂੰ, ਸਾਡੇ ਕੋਲ ਇਹ ਸੋਚਣ ਲਈ ਤੇ ਮੈਟਰ ਬੜੇ ਹੈ। ਪਰ ਗੁਰੂ ਬਾਰੇ ਸੋਚਣਾ ਸਾਡੇ ਕੋਲ ਨਹੀਂ ਹੈ। ਇਸ ਕਰਕੇ ਬੱਚੇ ਸਾਡੇ ਪਤਤ ਹੋ ਰਹੇ ਨੇ, ਪਤਤ। ਬੱਚਿਆਂ ਨੂੰ ਗੁਰਦੁਆਰੇ ਬੈਠਣਾ ਹੀ ਨਹੀਂ ਸਿਖਾਇਆ ਅਸੀਂ, ਆਪ ਨਹੀਂ ਸਿੱਖੇ ਅਸੀਂ ਪਿੱਛੇ ਨਹੀਂ। ਜਪਜੀ ਸਾਹਿਬ ਪੜ੍ਹਦੇ ਹਾਂ, ਸਮਾਂ ਬੀਤ ਗਿਆ, ਪਤਾ ਹੀ ਨਹੀਂ ਗੁਰੂ ਨਾਨਕ ਨੇ ਸਾਨੂੰ ਕੀ ਕਿਹਾ ਹੈ, ਕਿਹੜੇ ਰਸਤੇ 'ਤੇ ਚੱਲਣਾ ਅਸੀਂ ਨਾ। ਸਾਡੇ ਜੀਵਨ ਦੇ ਸੰਸਕਾਰ ਜਿਹੜੇ ਉਹ ਕਿਵੇਂ ਨਿਭਾਉਣੇ ਸਾਨੂੰ ਤੇ ਪਤਾ ਹੀ ਕੋਈ ਨਹੀਂ। ਅਸੀਂ ਤੇ ਦੂਸਰੇ ਧਰਮਾਂ ਤੋਂ ਸਿੱਖੇ ਹਾਂ, ਉਹ ਅਸੀਂ ਸਿੱਖ ਗਏ, ਆਪਣਾ ਧਰਮ ਸਾਡਾ ਕੀ ਕਹਿੰਦਾ ਉਹ ਸਾਨੂੰ ਨਹੀਂ ਪਤਾ, ਨਹੀਂ ਪਤਾ। ਕਿਉਂ? ਬਾਣੀ ਅਸੀਂ ਵਿਚਾਰ ਕੇ ਪੜ੍ਹੀ ਨੇ, ਇਸ ਕਰਕੇ ਦੇਖਾ ਦੇਖੀ ਕਰੀ ਜਾ ਰਹੇ, ਦੇਖਾ ਦੇਖੀ ਕਰੀ ਜਾ ਰਹੇ, ਧਿਆਨ ਨਾਲ ਸੁਣੀਆਂ ਗੱਲਾਂ। 84 ਲੱਖ ਜੂਨਾਂ ਦਾ ਮਨੁੱਖ ਸਰਮੌਰ ਮੰਨਿਆ ਗਿਆ ਹੈ,
ਅਵਰ ਜੋਨ ਤੇਰੀ ਪਨਿਹਾਰੀ ਇਸ ਧਰਤੀ ਮੈਂ ਤੇਰੀ ਸਿਕਦਾਰੀ। ਦਿਮਾਗ ਦਿੱਤਾ ਰੱਬ ਨੇ, ਸੋਚ ਸਦਾ ਦਿੱਤੀ ਹੈ ਰੱਬ ਨੇ, ਭੇਡਾਂ ਇੱਕ ਦੂਸਰੇ ਦੇ ਪਿੱਛੇ ਤੁਰਨ ਤੇ ਸਮਝ ਆਉਂਦੀ ਉਹ ਕਿ ਭੇਡਾਂ ਹੈ। ਭੇਡਾਂ ਵਾਲਾ ਕੰਮ ਤੁਸੀਂ ਕਰਦੇ ਹੋ, ਇੱਕ ਨੇ ਕੀਤਾ, ਦੂਸਰੇ ਨੇ ਵੀ ਕੀਤਾ, ਤੀਸਰੇ ਨੇ ਵੀ ਕੀਤਾ, ਭੇਡ ਜਾਵੇ ਭੇਡ ਜਾਵੇ। ਦੇਖਾ ਦੇਖੀ ਸਭ ਕਰੇ, ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਬਚਨ ਨੇ, ਦੇਖਾ ਦੇਖੀ ਸਭ ਕਰੇ ਮਨਮੁਖ ਬੂਝ ਨਾ ਪਾਏ। ਹੈਰਾਨ ਹੋ ਜਾਈਦਾ ਹੈ ਅਸੀਂ, ਹੈਰਾਨ। ਗੁਰਦੁਆਰੇ ਇਹ ਤੁਹਾਡੇ ਫਰਜ਼ ਹਨ, ਜੇ ਮੇਰੇ ਜੈਸਾ ਕੋਈ ਪ੍ਰਚਾਰਕ ਜਾਂ ਮੇਰੀ ਲਾਈਨ ਦਾ ਗਲਤ ਚੱਲੇ, ਤੁਹਾਡਾ ਫਰਜ਼ ਬਣਦਾ ਗਲਤ ਨੂੰ ਤੁਸੀਂ ਟੋਕ ਸਕੋ ਕਿ ਇਹ ਗਲਤ ਹੋ ਰਿਹਾ ਹੈ, ਵੀ ਤੂੰ ਲੋਕਾਂ ਨੂੰ ਸਿੱਖਿਆ ਦੇਣੀ, ਤੂੰ ਆਪ ਗਲਤ ਅਤੇ ਲੋਕਾਂ ਨੂੰ ਸਿੱਖਿਆ ਕਿੱਥੋਂ ਦੇਵੇਂਗਾ। ਤੁਹਾਡਾ ਅਧਿਕਾਰ ਹੈ, ਇਹ ਰੋਕ ਸਕਦੇ ਹੈ ਤੁਸੀਂ, ਪਰ ਰੋਕੋਗੇ ਤਾਂ ਜੇ ਤੁਹਾਨੂੰ ਖੁਦ ਪਤਾ ਹੋਵੇ। ਇਸ ਕਰਕੇ ਜੋ ਵਿਚਾਰਾਂ ਹਨ ਸੁਣਨੀਆਂ ਅਤੇ ਜੀਵਨ ਦੇ ਵਿੱਚ ਵਸਾਉਣੀਆਂ। ਅਸੀਂ ਮੰਨਦੇ ਸੰਗਰਾਮ ਦਾ ਪਵਿੱਤਰ ਦਿਨ, ਮਨ ਕੀ ਪਵਿੱਤਰ ਦੱਸੋ, ਜਿਹੜਾ ਸੂਰਜ ਕੱਲ੍ਹ ਚੜ੍ਹਿਆ ਉਹ ਅੱਜ ਚੜ੍ਹਿਆ, ਜਿਹੜਾ ਚੰਦਰਮਾ ਕੱਲ੍ਹ ਚੜ੍ਹਨਾ ਉਹ ਅੱਜ ਚੜ੍ਹਿਆ, ਜਿਹੜੀ ਹਵਾ ਬਾਕੀ ਦਿਨਾਂ ਵਿੱਚ ਚੱਲੀ ਉਹੀ ਅੱਜ ਚੱਲਣੀ, ਜਿਹੜਾ ਪਾਣੀ ਬਾਕੀ ਦਿਨਾਂ ਵਿੱਚ ਉਹੀ ਅੱਜ ਬਦਲਿਆ, ਕੀ ਦੱਸੋ। ਮੈਂ ਨਹੀਂ ਕਹਿੰਦਾ, ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਨੇ, ਸੋਈ ਚੰਦ ਚੜ੍ਹੇ ਸੇ ਤਾਰੇ, ਸੋਈ ਦੁਨੀਆ ਤਪਤ ਰਹੇ, ਸਭ ਧਰਤੀ ਸਭ ਕੌਣ ਝੁਲਾਰੇ, ਜੁਗ ਜੀ ਜੀ ਖੇਲੇ ਥਾਮ ਕੈਸੇ। ਚੰਦਰਮਾ ਵੀ ਹੋ, ਸੂਰਜ ਵੀ ਹੋ, ਧਰਤੀ ਵੀ ਹੋ, ਹਵਾ ਵੀ ਹੋ, ਪਾਣੀ ਵੀ ਹੋ, ਸਾਰਾ ਕੁਝ ਤੇ ਉਹੀ ਹੈ। ਪਵਿੱਤਰ ਕੀ ਹੋਇਆ ਫਿਰ? ਹਾਂ, ਧਿਆਨ ਨਾਲ ਸੁਣਿਓ, ਉਹ ਦਿਨ ਪਵਿੱਤਰ ਹੈ ਜਦੋਂ ਤੁਸੀਂ ਪਵਿੱਤਰ ਕਰਮ ਕਰੋਗੇ। ਨਾਨਕ ਸੋਈ ਜਿਨਸ ਸੁਹਾਵੜਾ, ਜਿੱਤ ਪ੍ਰਭ ਆਵੇ ਚਿੱਤ, ਜਿੱਤ ਦਿਨ ਵਿਸਰੇ ਪਾਰ ਬ੍ਰਹਮ ਫਿੱਟ ਭਲੇਰੀ ਰੁੱਤ। ਉਹ ਦਿਨ ਭਲਾ ਹੈ ਜਦੋਂ ਅਸੀਂ ਭਲੇ ਕਰਮ ਕਰਾਂਗੇ, ਉਹ ਦਿਨ ਪਵਿੱਤਰ ਹੈ ਜਦੋਂ ਪਵਿੱਤਰ ਕਰਮ ਕਰਾਂਗੇ, ਜਦੋਂ ਸਾਡੀ ਸੋਚ ਪਵਿੱਤਰ ਹੋਊਗੀ। ਜੇ ਕੋਈ ਸੰਗਰਾਂਦ ਵਾਲੇ ਦਿਨ, ਗੁਰਪੁਰਬ ਵਾਲੇ ਦਿਨ ਸ਼ਰਾਬ ਪੀਵੇ, ਜੂਆ ਖੇਡੇ, ਚੋਰੀ ਕਰੇ, ਬੇਈਮਾਨੀ ਕਰੇ, ਫਿਰ ਕੀ ਉਹਦੇ ਵਾਸਤੇ ਉਹ ਗੁਰਪੁਰਬ ਵਾਲਾ ਤੇ ਸੰਗਰਾਂਦ ਪਵਿੱਤਰ ਹੋ ਸਕਦੀ ਹੈ? ਦੱਸੋ ਤੁਸੀਂ। ਮੇਰੇ ਪਿੰਡ ਭਗਤ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਸੀ ਤੇ ਸਵੇਰੇ ਤੋਂ ਹੀ ਇੱਕ ਬੰਦਾ ਉਹਨਾਂ ਦਾ ਟੱਲੀ ਹੋਇਆ, ਫਿਰੇ ਟੱਲੀ ਸ਼ਰਾਬ ਦੇ। ਮੈਂ ਕਿਹਾ ਤੁਹਾਡੇ ਗੁਰੂ ਦਾ, ਉਹ ਗੁਰੂ ਕਹਿੰਦੇ ਹੈ, ਮੈਂ ਕਿਹਾ ਤੁਹਾਡੇ ਗੁਰੂ ਦਾ ਅੱਜ ਜਨਮ ਦਿਨ ਹੈ ਤੇ ਤੂੰ ਟੱਲੀ ਹੋਇਆ ਫਿਰਦਾ। ਕਹਿੰਦਾ ਗਿਆਨੀ ਜੀ, ਤੁਹਾਨੂੰ ਕੀ ਪਤਾ ਸਾਡੇ ਗੁਰੂ ਦਾ ਜਨਮ ਦਿਨ ਖੁਸ਼ੀਆਂ ਮਨਾ ਰਹੇ। ਦੱਸੋ, ਉਹਨਾਂ ਦਾ ਦਿਨ ਪਵਿੱਤਰ ਹੋਵੇਗਾ? ਉਹ ਦਿਨ ਪਵਿੱਤਰ ਹੈ ਜਦੋਂ ਅਸੀਂ ਪਵਿੱਤਰ ਕਰਮ ਕਰਾਂਗੇ। ਸੋਈ ਦਿਵਸ ਭਲਾ ਮੇਰੇ ਭਾਈ, ਹਰ ਗੁਣ ਗਾਏ ਪਰਮ ਪਦ। ਜਦੋਂ ਸਾਡੀ ਜੀਵਨ ਦੀ ਅਵਸਥਾ ਇਹ ਵਿਕਾਰਾਂ ਤੋਂ ਬਿਲਕੁਲ ਨਿਰਲੇਪ ਹੋ ਜਾਊਗੀ, ਉਹ ਦਿਨ ਉਹ ਜੀਵਨ ਸਾਡਾ ਪਵਿੱਤਰ ਹੋਵੇਗਾ।
ਸੰਗਰਾਂਦ ਨਾ ਤੇ ਰੁੱਸੀ ਹੈ ਨਾ ਪਵਿੱਤਰ ਹੈ। ਮਨ ਰੁੱਸੇ ਮਨ ਮਨਾਉਣੇ ਹੈ, ਆਪਣੇ ਜੀਵਨ ਦੇ ਅੰਦਰ ਪਵਿੱਤਰ ਕਰਮ ਕਰਨੇ, ਇਹ ਗੁਰਦੁਆਰੇ ਆ ਕੇ ਅਸੀਂ ਸਿੱਖਿਆ ਲੈ ਕੇ ਜਾਣਾ ਹੈ। ਇਹ ਸਿੱਖਿਆ ਲੈ ਰਹੀ ਹੈ ਅਸੀਂ। ਬਾਕੀ ਸਤਿਗੁਰ ਪਾਤਸ਼ਾਹ ਜੀ ਇਹ ਕਹਿੰਦੇ, ਮਹਾ ਦਿਵਸ ਮੂਰਤ ਭਲੇ ਜਿੰਦ ਕੋ ਨਦਰ ਕਰੇ, ਨਾਨਕ ਮੰਗੇ ਦਰਸ਼ ਦਾਨ ਕਿਰਪਾ ਕਰੋ। ਜਦੋਂ ਕਿਰਪਾ ਸਾਡੇ ਤੇ ਹੁੰਦੀ, ਉਸ ਵੇਲੇ ਸਾਰਾ ਸਮਾਂ, ਦਿਨ, ਮਹੀਨੇ, ਕਿੱਤਾ, ਵਾਰ ਸਭ ਪਵਿੱਤਰ। ਪਰ ਦੂਸਰੀ ਗੱਲ ਸੁਣ ਲਈਓ ਧਿਆਨ ਨਾਲ, ਸਤਿਗੁਰ ਬਾਝੋਂ ਅੰਧ ਗੁਵਾਰ, ਥਿੱਤੀ ਵਾਰ ਸੇਵੇ ਮੁਗਧ ਗੁਵਾਰ। ਮੂਰਖ ਮੁਗਧ ਗੁਵਾਰ, ਮਹਾਂਮੂਰਖ ਗੁਰੂ ਤੋਂ ਬਗੈਰ ਸਾਡੇ ਜੀਵਨ ਵਿੱਚ ਇਗਨੋਰੈਂਸ ਦਾ ਡਾਰਕਨੈਸ ਹੈ, ਅਗਿਆਨਤਾ ਦਾ ਅੰਧੇਰਾ ਹੈ। ਸਤਿਗੁਰ ਬਾਝੋ ਅੰਧ ਗੁਵਾਰ, ਥਿੱਤੀ ਵਾਰ ਸੇਵੇ ਮੁਗਧ ਗੁਵਾਰ। ਮੂਰਖ ਹਨ ਜੋ ਥਿੱਤਾ ਵਾਰਾਂ ਨੂੰ ਸੇਵਦੇ ਹਨ। ਅਸੀਂ ਤੇ ਵਿਚਾਰ ਕਰਨੀ ਸ਼ਬਦ ਦੀ, ਸਤਿਗੁਰੂ ਦੇ ਬਚਨ ਨੇ, ਸਤਿਗੁਰ ਨੂੰ ਸਭ ਕੋ ਵੇਖਦਾ, ਜੀਤਾ ਜਗਤ ਸੰਸਾਰ, ਡਿੱਠੇ ਮੁਕਤ ਨਾ ਹੋਵੇ ਜਿੱਚਰ ਸ਼ਬਦ ਨਾ ਕਰੀ ਵਿਚਾਰ। ਦੇਖਣ ਨਾਲ, ਮੱਥਾ ਟੇਕਣ ਨਾਲ ਕੇਵਲ ਮੁਕਤੀ ਨਹੀਂ ਮਿਲਣੀ ਵਕਾਰਾਂ ਵੱਲੋਂ, ਦੁਰਾਚਾਰਾਂ ਵੱਲੋਂ। ਜਦੋਂ ਤੱਕ ਸ਼ਬਦ ਦੀ ਵਿਚਾਰ ਜੀਵਨ ਦੇ ਅੰਦਰ ਨਹੀਂ ਉਤਰਦੀ। ਦਰਸ਼ਨ ਤੇ ਸਾਰੇ ਕਰਦੇ ਸੀ ਪਹਿਲਾਂ ਵੀ ਗੁਰੂਆਂ ਦੇ, ਪਰ ਗੱਲ ਨਹੀਂ ਸੀ ਮੰਨਦੇ, ਜੀਵਨ ਦੇ ਅੰਦਰ ਤਬਦੀਲੀ ਨਹੀਂ, ਇਸ ਕਰਕੇ ਉਹਨਾਂ ਦੇ ਆਈ। ਇਸ ਕਰਕੇ ਆਓ ਅੱਜ ਇਸ ਮਹੀਨੇ ਵਿੱਚ ਗੁਰੂ ਜੀ ਸਾਨੂੰ ਕੀ ਸਿੱਖਿਆ ਦਿੰਦੇ, ਇੱਕ ਇੱਕ ਪੰਕਤੀ ਦੇ ਮੈਂ ਅਰਥ ਤੇ ਵਿਚਾਰ ਆਖਾਂ। ਇੱਕ ਵਾਰ ਸਾਰੇ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਫਰਮਾਨ ਕਰਦੇ ਨੇ, ਮਾਗ ਮੱਜਣ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ। ਮਾਘ ਢੱਗੇ ਨੂੰ ਸਿਵਾਲੀ ਹੈ, ਮਾਘ ਮਹੀਨੇ ਰਾਹੀਂ ਇਹ ਉਪਦੇਸ਼। ਏਦਾਂ ਨਹੀਂ ਵੀ ਮਾਘ ਮਹੀਨੇ ਜੇ ਆਹ ਕੁਝ ਕਰਨਾ ਜੋ ਅੱਜ ਗੁਰੂ ਸਾਨੂੰ ਕਹਿ ਰਹੇ, ਨਹੀਂ। ਮਾਘ ਮਹੀਨੇ ਰਾਹੀਂ ਉਪਦੇਸ਼ ਦੇ ਰਹੇ ਨੇ। ਮਾਘ ਮੱਜਣ, ਮੱਜਣ ਦਾ ਭਾਵ ਇਸ਼ਨਾਨ ਕਰਨਾ, ਚੁੱਗੀ ਲਾਉਣੀ ਪਾਣੀ ਵਿੱਚ। ਮਾਘ ਮੱਜਣ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ। ਸਾਧੂਆਂ ਭਾਵ ਭਲੇ ਪੁਰਖਾਂ ਦੀ ਸੰਗਤ ਵਿੱਚ ਆ ਕੇ ਤੁਸੀਂ ਧੂੜੀ ਕਰ ਇਸ਼ਨਾਨ, ਨਿਮਰਤਾ ਧਾਰਨ ਕਰਨੀ। ਧੂੜੀ ਕਰ ਇਸ਼ਨਾਨ ਐਸ ਏਦਾਂ ਥੋੜੀ ਪਈ, ਚਰਨ ਸਾਧ ਕੇ ਧੋਏ ਧੋਏ ਪੀਓ, ਅਰਪ ਸਾਧ ਕੋ ਆਪਣਾ ਜੀਓ, ਸਾਧ ਕੀ ਧੂਰ ਕਰੋ ਇਸ਼ਨਾਨ, ਸਾਧ ਉੱਪਰ ਜਾਈਏ ਪੁਰ। ਅਰਥ ਤੇ ਇਹ ਬਣਦੇ ਪਈ, ਸਾਧਾਂ ਦੇ ਚਰਨਾਂ ਦੀ ਧੂੜੀ ਵਿੱਚ ਇਸ਼ਨਾਨ ਕਰੀਏ, ਉਹਨਾਂ ਦੇ ਪੈਰ ਧੋ ਧੋ ਕੇ ਪੀਏ। ਹਾਂ, ਇਹ ਅੱਖਰੀ ਅਰਥ ਹੈ, ਅੰਤਰਿਵ ਅਰਥ ਨਹੀਂ। ਇਹਦੇ ਅਰਥ ਕੇਵਲ ਤੇ ਕੇਵਲ ਇੰਨੇ ਪੈ, ਨਿਮਰਤਾ ਵਿੱਚ ਆ ਜਾਈਏ, ਧੂੜੀ ਕਰ ਇਸ਼ਨਾਨ। ਭਲੇ ਪੁਰਖਾਂ ਦੀ ਸੰਗਤ ਵਿੱਚ ਆ ਕੇ ਵਿਚਾਰਾਂ ਦੇ ਨਾਲ ਮਨ ਨੂੰ ਇਸ਼ਨਾਨ ਕਰਵਾਉਣਾ ਹੈ ਤੇ ਨਿਮਰਤਾ ਦੇ ਵਿੱਚ ਆਉਣਾ ਹੈ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰਨਾ। ਪਹਿਲਾਂ ਅਸੀਂ ਆਪ ਧਰਮ ਦੇ
ਸਾਂਝੇ ਰਸਤੇ ਤੇ ਚੱਲਣਾ ਹੈ, ਕਰਤਾ ਨਾਮ ਧਿਆਏ ਸੋ ਸੁਣਨਾ ਹੈ, ਫਿਰ ਦੂਸਰੇ ਨੂੰ ਪ੍ਰੇਰਨਾ ਦੇ। ਜੇ ਮੈਂ ਆਪ ਨਹੀਂ ਚੱਲਿਆ, ਦੂਸਰੇ ਨੂੰ ਪ੍ਰੇਰਨਾ ਦਿੱਤੀ ਤੇ ਫਿਰ ਸਤਿਗੁਰੂ ਪਾਤਸ਼ਾਹ ਜੀ ਨੂੰ ਇਹ ਪ੍ਰੇਰਨਾ ਪ੍ਰਵਾਨ ਨਹੀਂ ਹੈ। ਕਬੀਰ ਅਵਰੇ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਰਾਨੀ ਰਾਖ ਤੇ ਖਾਇਆ ਘਰ ਕਰਕੇ। ਦੂਸਰੇ ਦੇ ਖੇਤ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ, ਆਪਣਾ ਖੇਤ ਉਜਾੜ ਲਈਏ, ਇਹ ਕਿੱਥੋਂ ਦੀ ਸਿਆਣਪ ਹੈ। ਪਹਿਲਾਂ ਆਪ ਜਪਣਾ ਹੈ, ਫਿਰ ਦੂਸਰੇ ਨੂੰ ਪ੍ਰੇਰਨਾ ਕਰਨੀ। ਹਰ ਕਾ ਨਾਮ ਧਿਆਏ ਸੁਣ, ਸਭਨਾਂ ਨੂੰ ਕਰ ਦਾਨ, ਫਿਰ ਉਹ ਉਪਦੇਸ਼ ਦਾ ਦਾਨ ਦੂਸਰੇ ਨੂੰ ਕਰਨਾ ਹੈ। ਜੋ ਐਸਾ ਕਰਦਾ, ਮੇਰੇ ਸਾਹਿਬ ਕਹਿੰਦੇ, ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪੇ ਅਵਰ ਹੈ ਨਾਮ ਜਪਾਵੇ। ਜੋ ਆਪ ਬਾਣੀ ਪੜ੍ਹਦਾ ਹੈ ਤੇ ਬਾਣੀ ਅਨੁਸਾਰ ਚੱਲਦਾ ਹੈ, ਉਹਨਾਂ ਦੇ ਚਰਨਾਂ ਦੀ ਧੂੜੀ ਗੁਰੂ ਰਾਮਦਾਸ ਪਾਤਸ਼ਾਹ ਜੀ ਮੰਗਦੇ ਹਨ। ਜਦੋਂ ਇਹ ਕਰਾਂਗੇ, ਮੇਰੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਜਨਮ ਕਰਮ ਮਨ ਉਤਰੇ, ਮਨ ਤੇ ਜਾਏ ਗੁਮਾਨ। ਜੋ ਅਸੀਂ ਕਰਮ ਕਰਦੇ ਹਾਂ ਇਸ ਜਨਮ ਦੇ ਵਿੱਚ, ਜੇ ਬੁਰੇ ਕਰਮ ਕਰਦੇ ਹਾਂ ਤੇ ਮਨ ਨੂੰ ਬੁਰੇ ਕਰਮਾਂ ਦੀ ਮੈਲ ਲੱਗ ਜਾਂਦੀ ਹੈ ਤੇ ਮਨ ਦੇ ਅੰਦਰ ਗੁਮਾਨ ਵੀ ਆਉਂਦਾ, ਮੈਂ ਕਰਦਾ ਮੈਂ ਕਰਦਾ ਮੈਂ ਕਰਦਾ। ਜਦੋਂ ਅਸੀਂ ਭਲੇ ਪੁਰਖਾਂ ਦੀ ਸੰਗਤ ਵਿੱਚ ਉਹ ਪ੍ਰਭੂ ਦੇ ਨਾਮ ਦੇ ਨਾਲ ਇਸ਼ਨਾਨ ਜੀਵਨ ਨੂੰ ਕਰਾਵਾਂਗੇ, ਜਨਮ ਕਰਮ ਮਲ ਉਤਰੇ, ਤੇ ਜੋ ਅਸੀਂ ਮਾੜੇ ਕਰਮ ਕੀਤੇ ਉਹਦੀ ਮੈਲ ਸਾਡੇ ਅੰਤਸ਼ਕਰਨ ਜੰਮੀ ਹੈ, ਉਹ ਸਾਰੀ ਉਤਰ ਜਾਊਗੀ। ਮਨ ਤੇ ਜਾਏ ਗੁਮਾਨ, ਅਹੰਕਾਰ ਵੀ ਜੀਵਨ ਦੇ ਵਿੱਚੋਂ ਚਲੇ ਜਾਵੇਗਾ। ਫਿਰ ਕਾਮ ਕ੍ਰੋਧ ਨਾ ਮੋਹੀਐ, ਬਿਨਸੇ ਲੋਭ ਸੁਆ। ਇੱਕ ਵਾਰੀ ਅਸੀਂ ਗੁਰੂ ਦੇ ਵਿਚਾਰਾਂ ਦਾ ਇਸ਼ਨਾਨ ਕਰਕੇ ਤੇ ਦੇਖੀਏ, ਭਾਵ ਗੁਰੂ ਦੇ ਬਚਨ ਮੰਨ ਕੇ ਤੇ ਦੇਖੀਏ, ਫਿਰ ਕਾਮ ਕ੍ਰੋਧ ਨਾ ਮੋਹੀਏ, ਕਾਮ ਤੇ ਕ੍ਰੋਧ ਦੇ ਵਿੱਚ ਅਸੀਂ ਨਹੀਂ ਫਸਾਂਗੇ, ਮੋਹੀਏ ਨਹੀਂ ਫਸਾਂਗੇ। ਬਿਨਸੇ ਲੋਭ ਸਵਾਨ, ਸਾਡਾ ਲਾਲਚ ਵੀ ਖਤਮ ਹੋਵੇਗਾ। ਸਵਾਨ ਕੁੱਤਾ, ਜੇ ਲਾਲਚ ਨਾ ਖਤਮ ਹੋਇਆ ਫਿਰ ਕੁੱਤੇ ਦੀ ਤਰ੍ਹਾਂ ਦੁਆਰੇ ਦੁਆਰ ਸਵਾਨ ਜੋ ਡੋਲਤ ਨੈ ਸ਼ੁੱਧ ਰਾਮ ਭਜਨ ਕੀ, ਫਿਰ ਦੁਆਰੇ ਦੁਆਰ ਅਸੀਂ ਭਟਕਾਂਗੇ ਜਿਵੇਂ ਲੋਭੀ ਕੁੱਤਾ ਭਟਕਦਾ ਹੈ। ਫਿਰ ਵੀ ਸਤਿਗੁਰ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਸੱਚੇ ਮਾਰਗ ਚੱਲਦਿਆਂ ਪੁਸਤਕ ਕਰੇ ਜਹਾਨ। ਜਦੋਂ ਅਸੀਂ ਸੱਚ ਦੇ ਮਾਰਗ ਤੇ ਚੱਲਾਂਗੇ ਫਿਰ ਲੋਕ ਉਸਤਤ ਕਰਨਗੇ। ਭਾਈ ਮਹਾਂ ਸਿੰਘ ਜੀ ਮੁਕਤਸਰ ਜੀ ਨੂੰ ਖਿਦਰਾਣੀ ਦੀ ਢਾਬ ਕਹਿੰਦੇ, 1705 ਈਸਵੀ ਦਾ ਵਾਕਿਆ ਇਸੇ ਦਿਨ ਹੋਇਆ। ਭਾਈ ਮਹਾਂ ਸਿੰਘ ਨੂੰ ਪਤਾ ਜਦੋਂ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਸਾਹਿਬ ਤੋਂ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਹੈ, ਸਿੰਘ ਵਿਛੜ ਚੁੱਕੇ ਹੈ, ਬਹੁਤ ਸਾਰਾ ਪਰਿਵਾਰ ਵੀ ਵਿਛੋੜਾ ਹੋ ਚੁੱਕਾ ਹੈ, ਖਿਦਰਾਣੀ ਦੀ ਢਾਬ ਮੁਕਤਸਰ ਪਹੁੰਚ ਚੁੱਕੇ ਹੈ, ਸਰਹੰਦ ਦਾ ਨਾਜ਼ਮ ਵਜ਼ੀਰ ਖਾਂ ਫਿਰ ਚੜ੍ਹਾਈ ਕਰਨ ਦੀ ਸੋਚਦਾ ਹੈ। ਮਹਾਂ ਸਿੰਘ ਆਪਣੇ ਸਿੰਘਾਂ ਨੂੰ ਨਾਲ ਲੈ ਕੇ ਉੱਥੇ ਮੁਕਤਸਰ ਦੇ ਵਿੱਚ, ਫਿਰ ਉਹ ਪਹਾੜੀਆਂ ਤੇ ਮੁਗਲਾਂ ਨਾਲ ਜੂਝਦੇ ਹੋਏ 40 ਸਿੰਘ ਸ਼ਹੀਦ ਹੋ ਜਾਂਦੇ। ਕਈਆਂ ਨੇ ਐਸਾ ਵੀ ਲਿਖਿਆ ਹੈ
ਬਹੁਤਾ ਉਤੇਜਿਤ ਨਾ ਹੋਣਾ ਸੁਣ ਕੇ ਵੀ ਭਾਈ ਮਹਾਂ ਸਿੰਘ ਨੇ ਵਿਦਾਵਾ ਲਿਖ ਕੇ ਦੇ ਦਿੱਤਾ ਸੀ। ਇੱਥੇ ਪੜ੍ਹਿਆ ਬਜ਼ੁਰਗ ਵਿਦਾਵਾ ਲਿਖ ਕੇ ਦੇ ਦਿੱਤਾ, ਕਿ ਲਿਖਿਆ ਇਹ ਕਿਹਨੇ ਇਤਿਹਾਸ ਲਿਖਿਆ ਵੀ ਵਿਦਾਵਾ ਲਿਖ ਕੇ ਦੇ ਦਿੱਤਾ। ਖੋਜ ਕਰਨੀ ਚਾਹੀਦੀ ਹੈ। ਇਹ ਕਵੀ ਸੰਤੋਖ ਸਿੰਘ ਨੇ ਲਿਖਿਆ ਵੀ ਵਿਦਾਵਾ ਮਹਾਂ ਸਿੰਘ ਨੇ ਲਿਖਿਆ ਤੇ ਉੱਥੇ ਪੜਵਾਇਆ ਵਿਦਾਵਾ। ਪਰ ਤੁਸੀਂ ਹੈਰਾਨ ਹੋਵੋਗੇ ਜਿਸ ਕਵੀ ਸੰਤੋਖ ਸਿੰਘ ਨੇ ਇਹ ਲਿਖਿਆ ਵੀ ਭਾਈ ਮਹਾਂ ਸਿੰਘ ਨੇ ਵਿਦਾਵਾ ਲਿਖਿਆ, ਉਸੇ ਕਵੀ ਸੰਤੋਖ ਸਿੰਘ ਨੇ ਇਹ ਵੀ ਲਿਖਿਆ ਹੈ ਭਈ ਕੋਪ ਮਨ ਮਾਤ ਵਡੇਰੀ ਲਿਖਿਓ ਵਿਦਾਵਾ ਹੁਣ ਜਨਮ ਨਾ ਤੇਰੀ ਉੱਠ ਕਰ ਆਈ ਕੀਨਸ ਪਿਆਰੀ ਯੁਗ ਪੋਤਰੇ ਪ੍ਰੈ ਕਰੀ ਅਗਾਰੀ। ਸੁਣੋ, ਮਾਤਾ ਗੁਜ਼ਰ ਕੌਰ ਨੇ ਗੁਰੂ ਗੋਬਿੰਦ ਸਿੰਘ ਨੂੰ ਕਿਹਾ ਵੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਜਾਓ। ਗੁਰੂ ਪਾਤਸ਼ਾਹ ਜੀ ਨੇ ਕਿਹਾ ਸਮਾਂ ਹਾਲੇ ਨਹੀਂ ਹੈ। ਮਾਤਾ ਗੁਜ਼ਰ ਕੌਰ ਨਾਰਾਜ਼ ਹੋ ਗਏ। ਗੁਰੂ ਗੋਬਿੰਦ ਸਿੰਘ ਜੋ ਸੂਰਜ ਪ੍ਰਕਾਸ਼ ਤੇ ਲਿਖਿਆ ਮੈਂ ਉਹ ਕਹਿ ਰਿਹਾ ਤੇ ਉਹਨਾਂ ਨੇ ਗੁਰੂ ਪਾਤਸ਼ਾਹ ਜੀ ਨੂੰ ਉਸ ਵੇਲੇ ਭਈ ਕੋਪ ਕੋਪ ਦਾ ਭਾਵ ਗੁੱਸਾ, ਭਈ ਕੋਪ ਮਨ ਮਾਤ ਵਡੇਰੀ ਮੱਟੀ ਮਾਂ ਮਾਤਾ ਗੁਜ਼ਰ ਕੌਰ ਗੁੱਸੇ ਹੋ ਗਏ, ਲਿਖਿਓ ਵਿਦਾਵਾ ਹੁਣ ਜਨਮ ਨਾ ਤੇਰੀ। ਗੁਰੂ ਗੋਬਿੰਦ ਸਿੰਘ ਨੂੰ ਵਿਦਾਵਾ ਲਿਖ ਕੇ ਦੇ ਦਿੱਤਾ, ਮੈਂ ਤੇਰੀ ਮਾਂ ਨਹੀਂ ਹੈ। ਉੱਠ ਕਰ ਆਈ ਕੀਨਸ ਤਿਆਰੀ ਯੁਗ ਪੋਤਰੇ ਪ੍ਰੈ ਕਰੀ ਅਗਾਰੀ। ਯੁਗ ਪੋਤਰੇ ਦੋਨੋਂ ਪੁੱਤਰ ਛੋਟੇ ਸਾਹਿਬਜ਼ਾਦੇ ਨਾਲ ਲੈ ਕੇ ਤਿਆਰ ਹੋ ਗਏ ਬਾਹਰ ਨਿਕਲਣ ਲਈ। ਇਹ ਕਵੀ ਸੰਤੋਖ ਸਿੰਘ ਲਿਖਦਾ। ਜਿਸ ਕਵੀ ਸੰਤੋਖ ਸਿੰਘ ਨੇ ਮਹਾਂ ਸਿੰਘ ਦਾ ਵਿਦਾਵਾ ਲਿਖਿਆ, ਉਸੇ ਕਵੀ ਸੰਤੋਖ ਸਿੰਘ ਨੇ ਮਾਤਾ ਗੁਜ਼ਰੀ ਵੱਲੋਂ ਵੀ ਵਿਦਾਵਾ ਲਿਖਿਆ। ਕੀ ਕੋਈ ਮੰਨਦਾ ਵੀ ਮਾਤਾ ਗੁਜ਼ਰੀ ਕੌਰ ਨੇ ਵਿਦਾਵਾ ਲਿਖਿਆ ਹੋਊਗਾ? ਮੰਨਦਾ ਕੋਈ ਦੱਸੋ? ਨਹੀਂ ਮੰਨਦਾ, ਨਹੀਂ ਮੰਨਦਾ। ਕਵੀ ਸੰਤੋਖ ਸਿੰਘ ਨੇ ਲਿਖਿਆ, ਫਿਰ ਮਹਾਂ ਸਿੰਘ ਦਾ ਵਿਦਾਵਾ ਕਿਉਂ ਮੰਨਦੇ? ਫਿਰ ਉਹ ਕਿਉਂ ਮੰਨਦੇ? ਲਿਖਿਆ ਕੋਈ ਕਵੀ ਨੇ ਦੋਨਾਂ ਤੇ? ਕੇਵਲ ਤੇ ਕੇਵਲ ਉਹ ਸਿੱਖਾਂ ਨੂੰ ਥੱਲੇ ਲਾਉਣ ਵਾਸਤੇ ਇਹ ਗੱਲਾਂ ਲਿਖੀਆਂ ਗਈਆਂ, ਤਾਂ ਕਿ ਸਿੱਖ ਇਹ ਕਹਿ ਸਕਣ ਜੇ ਮਹਾਂ ਸਿੰਘ ਨੇ ਵਿਦਾਵਾ ਲਿਖ ਕੇ ਦੇ ਦਿੱਤਾ, ਜੇ ਮੈਂ ਇੱਦਾਂ ਕਰ ਦਿੱਤਾ, ਇੱਕ ਮੈਸੇਜ ਇਹ ਦਿੱਤਾ ਹੈ ਕਵੀ ਸੰਤੋਖ ਸਿੰਘ ਨੇ। ਜੇ ਗੱਲ ਫਿਰ ਨਾ ਸਮਝ ਆਈ ਤੇ ਮੈਨੂੰ ਬੇਸ਼ੱਕ ਬਾਅਦ 'ਚ ਪੁੱਛ ਲੈਣੀ ਤੁਸੀਂ। ਖੈਰ, ਬਾਤ ਲੰਬੀ ਨਾ ਹੋਵੇ। ਫਿਰ ਮੇਰੇ ਸਤਿਗੁਰੂ ਪਾਤਸ਼ਾਹ ਜੀ ਆਖਦੇ ਨੇ ਸੱਚੇ ਮਾਰਗ ਚੱਲਦੀਆਂ ਉਸਤਤ ਕਰੇ ਜਹਾਨ ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਅਠਾਠ ਤੀਰਥਾਂ ਦਾ ਇਸ਼ਨਾਨ ਪੁੰਨ ਦਾਨ ਕਰਨਾ, ਜੀਵਾਂ ਤੇ ਚੈਨੀਆਂ ਵਾਂਗ ਦਇਆ ਕਰਨੀ। ਇਹਦੇ ਥਾਂ ਸਭ ਤੋਂ ਪਰਮਾਤਮਾ ਨੂੰ ਯਾਦ ਕਰ ਲਵੇ ਤੇ ਪਰਮਾਤਮਾ ਨੂੰ ਜੀਵਨ ਦੇ ਅੰਦਰ ਵਸਾ ਲਵੇ, ਇਹ ਸਾਰਿਆਂ ਦੇ ਥਾਂ ਨਾਲੋਂ ਇਹ ਮਹਾਨ ਕੰਮ ਹੈ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੈ ਸਿਮਰਨ ਉਧਰੇ ਮੂਝਾ। ਇਹਨਾਂ ਕਰਮਾਂ ਨਾਲੋਂ ਪਰਮਾਤਮਾ ਦੀ ਯਾਦ, ਪਰਮਾਤਮਾ ਦਾ ਸਿਮਰ ਮਹਾਨ ਹੈ। ਜਿਸਨੂੰ ਦੇਵੇ ਦਇਆ ਘਰ ਸੋਈ ਪੁਰਖ ਸਜਾਨ। ਜਿਸਨੂੰ ਇਹ ਦਾਤ ਸਿਮਰਨ ਦੀ, ਨਾਮ ਬਾਣੀ ਦੀ ਪਰਮਾਤਮਾ ਦਿੰਦਾ ਹੈ, ਉਹ ਪੁਰਖ ਸਿਆਣਾ ਮੰਨਿਆ ਜਾਂਦਾ। ਜਿਨ੍ਹਾਂ ਮਿਲਿਆ ਪ੍ਰਭ ਆਪਣਾ ਨਾਨਕ ਤਿੰਨ ਕੁਰਬਾਨ, ਜਿਨ੍ਹਾਂ ਨੇ ਰੱਬ ਦੇ ਨਾਲ ਸਾਂਝ ਪਾ ਲਈ, ਰੱਬੀ ਗੁਣਾਂ ਦੇ ਨਾਲ ਸਾਂਝ ਪਾ ਲਈ। ਰੱਬੀ ਗੁਣਾਂ ਦੇ ਨਾਲ ਸਾਂਝ ਪਾਉਣੀ ਹੀ ਰੱਬ ਦੇ ਨਾਲ ਸਾਂਝ ਪਾਉਣੀ ਹੈ। ਫਿਰ ਦੁਹਰਾ ਦੇ ਮੈਂ ਦੋ ਅੱਖਰ, ਰੱਬੀ ਗੁਣਾਂ ਦੇ ਨਾਲ ਸਾਂਝ ਪਾਉਣੀ ਹੀ ਰੱਬ ਦੇ ਨਾਲ ਸਾਂਝ ਪਾਉਣੀ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਨੇ ਸਾਂਝ ਪਾਈ ਹੈ ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ, ਉਹਨਾਂ ਤੋਂ ਮੈਂ ਸਦਕੇ ਜਾਂਦਾ ਹਾਂ।
ਜਿਨ੍ਹਾਂ ਨੇ ਪਰਮਾਤਮਾ ਨਾਲ ਸਾਂਝ ਪਾਈ ਹੈ। ਅਖੀਰਲੀ ਪੰਕਤੀ, ਮਾਂ ਸੁੱਚੇ ਸੇ ਕਾਂਡੀਏ ਜਿਨ ਪੂਰਾ ਗੁਰ ਮਿਹਰਬਾਨ। ਕਾਂਡੀ ਕਹੇ ਜਾਂਦੇ ਹਨ, ਮਾਘ ਮਹੀਨੇ ਰਾਹੀਂ ਸਾਹਿਬ ਕਹਿੰਦੇ, ਜਿਨ੍ਹਾਂ ਨੇ ਇਹ ਸਾਰੀ ਸ਼ਬਦ ਦੀ ਵਿਚਾਰ ਨੂੰ ਜੀਵਨ ਦੇ ਅੰਦਰ ਵਸਾ ਲਿਆ, ਉਹ ਲੋਕ ਜੀਵਨ ਦੇ ਅੰਦਰ ਪਵਿੱਤਰ ਹੋ ਗਏ। ਮਾਘ ਸੁੱਚੇ ਸੁੱਚੇ ਹੋ ਗਏ, ਪਵਿੱਤਰ ਹੋ ਗਏ। ਮਾਘ ਸੁੱਚੇ ਸੇ ਕਾਂਡੀਏ ਜਿਨ ਪੂਰਾ ਗੁਰ ਮਿਹਰਬਾਨ, ਕਿਉਂਕਿ ਗੁਰੂ ਪੂਰਾ ਮਿਹਰਬਾਨ, ਉਹ ਸੁੱਚੇ ਜੀਵਨ ਵਾਲੇ ਹੋ ਗਏ। ਇੱਕ ਬਾਤ ਸੁਣੀ, ਅਸੀਂ ਆਮ ਕਰਕੇ ਕਹਿੰਦੇ ਹਾਂ ਸੁੱਚੇ ਹੱਥ ਕਰਾ ਲਈਏ, ਸੁੱਚੇ ਹੋ ਕੇ ਗੁਰਦੁਆਰੇ ਜਾਣਾ ਹੈ। ਕੀ ਸੁੱਚੇ ਹੋ ਜਾਂਦੇ ਹਾਂ ਅਸੀਂ? ਨਹੀਂ, ਸੁੱਚਾ ਤੇ ਕੁਝ ਹੈ ਹੀ ਸੰਸਾਰ ਦੇ ਅੰਦਰ। ਮੈਂ ਵੀ ਕਹਿੰਦਾ, ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਸੁੱਚਮ ਨਾਲ ਧਰਮ ਦਾ ਸੰਬੰਧ ਨਹੀਂ ਹੈ, ਸਫਾਈ ਨਾਲ ਧਰਮ ਦਾ ਸੰਬੰਧ ਹੈ। ਕਿਉਂਕਿ ਸੁੱਚਾ ਤੇ ਕੁਛ ਵੀ ਨਹੀਂ। ਮਾਤਾ ਜੂਠੀ, ਕਵੀਸਾ ਮਹਾਰਾਜ ਜੀ ਦੇ ਬਚਨ, ਮਾਤਾ ਜੂਠੀ, ਪਿਤਾ ਵੀ ਜੂਠਾ, ਜੂਠੇ ਹੀ ਫਲ ਲਾਗੇ, ਆਵਨ ਜੂਠੇ, ਜਾਹੀ ਵੀ ਜੂਠੇ, ਜੂਠੇ ਮਰੋ ਅਭਾਗੇ, ਕੋ ਪੰਡਤ ਸੁੱਚਾ ਕਮਲ ਥਾਉ, ਜਹਾਂ ਬੈਸ ਭੋਜਨ ਖਾਉ। ਜੇਵਾ ਜੂਠੀ, ਬੋਲਤ ਜੂਠਾ, ਕਰਨ ਨੇਤਰ ਸਭ ਜੂਠੇ, ਇੰਦਰੀ ਕੀ ਝੂਠ ਉਤਰੇ ਨਾਹੀ, ਬ੍ਰਹਮ ਅਗਨ ਕੇ ਲੂਠ, ਸਭ ਕੁਝ ਝੂਠਾ। ਮਾਤਾ ਜੂਠੀ, ਪਿਤਾ ਵੀ ਜੂਠਾ, ਸਭ ਕੁਝ ਜੂਠਾ। ਮੈਂ ਸਲਤਨਤ ਆਫ ਓਮਾਨ, ਓਮਾਨ ਕਹਿੰਦੇ ਉਸ ਦੇਸ਼ ਨੂੰ, ਮਸਕਟ ਜਿਹਨੂੰ ਆਪਾਂ ਆਮ ਕਰਕੇ ਕਹਿੰਦੇ, ਮੈਂ ਉੱਥੇ ਕਥਾ ਕਰਦਾ ਸੀ ਅਤੇ ਇੱਕ ਸੱਜਣ ਮੇਰੇ ਕੋਲ ਥੋੜ੍ਹਾ ਥੋੜ੍ਹਾ ਆਇਆ ਮੇਰੇ ਕਮਰੇ 'ਚ। ਪਤਾ ਕੀ ਕਹਿੰਦਾ? ਕਹਿੰਦਾ, ਗਿਆਨੀ ਜੀ, ਅੱਜ ਕਥਾ 'ਚ ਇੱਕ ਗੱਲ ਕਹੀ ਹੈ, ਮੈਂ ਕਿਹਾ ਦੱਸ। ਕਹਿੰਦਾ, ਸਿੱਖ ਜਿਹੜੇ ਆ ਨਾ, ਜਦੋਂ ਪੱਗ ਬੰਨ੍ਹਦੇ ਆ, ਇੱਦਾਂ ਲੜ ਮੂੰਹ 'ਚ ਪਾ ਲੈਂਦੇ ਆ, ਫਿਰ ਉਹ ਲੜ ਪਿੱਛੇ ਤੋਂ ਲੈਂਦੇ, ਜੂਠਾ ਲੜ, ਉਹ ਜੂਠੇ ਲੜਨਾ ਮਹਾਰਾਜ ਤੋਂ ਮੱਥਾ ਟੇਕਣ ਲੱਗ ਪੈਂਦੇ ਆ। ਕਹਿੰਦੇ, ਅੱਜ ਕਥਾ ਚੇਤੇ ਹੋ ਵੀ ਜੂਠੇ ਹੀ ਲੜਦੇ ਨਾਲ ਮੱਥਾ ਟੇਕਦੇ। ਮੈਂ ਕਿਹਾ, ਤੂੰ ਆਪ ਗੱਲ ਕਰਦਾ, ਲੋਕ ਤੇ ਮੂੰਹ ਦੇ ਵਿੱਚ ਥੁੱਕ ਲੈ ਕੇ ਮੱਥਾ ਟੇਕੀ ਜਾਂਦੇ, ਉਹਦਾ ਆਪਾਂ ਕੀ ਕਰਾਂਗੇ? ਮੂੰਹ ਦੇ ਵਿੱਚ ਥੁੱਕੇ ਆ ਸਾਡੇ, ਅਸੀਂ ਕਹਿੰਦੇ ਰਸਨਾ ਪਵਿੱਤਰ ਕਰੋ ਆਖੋ ਸਤਨਾਮ। ਵੀ ਰਸਨਾ ਪਹਿਲਾਂ ਕੀ ਸੀਗੀ? ਥੁੱਕ ਤੇ ਅੰਦਰ ਹੀ ਪੀ ਗਿਆ, ਜਦੋਂ ਸਤਨਾਮ ਨਹੀਂ। ਅਸੀਂ ਜੀਵਨ ਦੇ ਅੰਦਰ ਵਿਚਾਰਾਂ ਕਰਕੇ ਪਵਿੱਤਰ ਬਣਨਾ ਹੈ। ਸੂਚੇ ਇਹ ਨਾ ਆਖੀਏ ਬਹਿਣ ਕੇ ਪਿੰਡਾਂ ਧੋਵੇ। ਇੱਕ ਬਾਤ ਸੁਣੀ, ਇਸ਼ਨਾਨ ਕਰਨ ਦਾ ਧਰਮ ਦੇ ਨਾਲ ਕੋਈ ਸੰਬੰਧ ਨਹੀਂ ਹੈ, ਸਰੀਰ ਦੇ ਨਾਲ ਸੰਬੰਧ ਹੈ। ਸਰੀਰ ਦੇ ਨਾਲ ਇਸ਼ਨਾਨ ਕਰਨਾ ਧਰਮ ਦੇ ਨਾਲ ਕੋਈ ਸੰਬੰਧ ਨਹੀਂ, ਸਰੀਰ ਦੇ ਨਾਲ ਸੰਬੰਧ ਹੈ। ਅਸੀਂ ਸੁਚੇਤ ਹੋਣਾ ਹੈ, ਸਾਫ ਸੁਥਰੇ ਹੋਣਾ ਹੈ ਇਸ਼ਨਾਨ ਕਰਕੇ। ਦੂਸਰਾ ਇਸ਼ਨਾਨ ਵੀ ਕਰ ਲਿਆ ਕਰੋ, ਮਨ ਵਾਲਾ ਕਰ ਇਸ਼ਨਾਨ, ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੋਗਾ। ਸਰੀਰ ਦਾ ਇਸ਼ਨਾਨ ਤੇ ਸੁਚੇਤ ਹੋਣ ਵਾਸਤੇ ਕਰ ਲਿਆ, ਕਰਨਾ ਚਾਹੀਦਾ, ਹਰੇਕ ਸਿੱਖ ਨੂੰ ਕਰਨਾ ਚਾਹੀਦਾ। ਪਰ ਇਹ ਨਾ ਸੋਚੀਓ ਇਸ਼ਨਾਨ ਕਰਕੇ ਪਵਿੱਤਰ ਹੋ ਗਏ ਬਸ। ਸੂਚੇ ਇਹ ਨਾ ਆਖੀਏ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ, ਮੇਰੇ ਬਚਨ ਨਹੀਂ, ਨਾ ਮੈਂ ਆਪਣੇ ਸੁਣਾਉਂਦਾ ਹੀ ਹਾਂ। ਸੂਚੇ ਇਹ ਨਾ ਆਖੀਏ ਵਹਿਮ ਦੇ ਪਿੰਡਾਂ ਧੋਵੇ। ਸੂਚੇ ਸੇਈ ਨਾਨਕਾ ਜਿਨ ਮਨ ਵਸਿਆ, ਜਿਹਦੇ ਮਨ ਜੀਵਨ ਦੇ ਅੰਦਰ ਪਰਮਾਤਮਾ ਦੀ ਗੁਰਬਾਣੀ ਰਾਹੀਂ ਸਿਫਤ ਵਸ ਜਾਵੇ, ਅਸਲ ਉਹ ਪਵਿੱਤਰ। ਸੁੱਚਾ ਦਾ ਭਾਵ ਪਵਿੱਤਰ, ਉਹ ਪਵਿੱਤਰ ਹੈ, ਉਹ ਪਵਿੱਤਰ ਹੈ ਅਸਲ ਦੇ ਵਿੱਚ। ਕਹੋ ਕਬੀਰ, ਤੇਰੀ ਨਾਲ ਸੁੱਚੇ ਸੁੱਚੀ ਪਰੀ ਵਿਚਾਰ, ਉਹ ਸੁੱਚੇ ਜਿਨ੍ਹਾਂ ਦੀ ਵਿਚਾਰ ਸੁੱਚੀ ਹੈ,
ਸੱਚੀ ਹੈ, ਜਿਨ੍ਹਾਂ ਦੀ ਵਿਚਾਰ ਜਿਨ੍ਹਾਂ ਦੀ ਸੋਚ ਜਿਹੜੀ ਉਹ ਪਵਿੱਤਰ ਹੈ, ਜਿਨ੍ਹਾਂ ਦੀ ਸੋਚ ਗੰਦੀ ਨਹੀਂ ਉਹ ਪਵਿੱਤਰ, ਉਹ ਸੁੱਚੇ ਹਨ, ਇਸ਼ਨਾਨ ਕਰਨ ਵਾਲੇ ਸੁੱਚੇ ਨਹੀਂ ਹੈ। ਸਾਫ਼ ਸੁਥਰੇ ਹੋ ਸਕਦੇ ਨੇ ਸਰੀਰ ਕਰਕੇ, ਸੁੱਚੇ ਉਹ ਪਵਿੱਤਰ ਹਨ ਜਿਨ੍ਹਾਂ ਦੀਆਂ ਵਿਚਾਰਾਂ ਗੁਰੂ ਪਾਤਸ਼ਾਹ ਜੀ ਅਨੁਸਾਰ ਪਵਿੱਤਰ ਬਣ ਜਾਣ। ਬਸ ਅੱਜ ਦੇ ਮਹੀਨੇ ਰਾਹੀਂ ਸਾਨੂੰ ਗੁਰੂ ਜੀ ਨੇ ਇਹ ਉਪਦੇਸ਼ ਦਿੱਤਾ। ਆਪਾਂ ਰੋਜ਼ ਹੀ ਸੰਗਰਾਂਦ ਮਨਾਇਆ ਕਰੀਏ, ਕ੍ਰਿਸ਼ਨਾ ਹੀ ਨਾ ਦੇਈਏ। ਜਦੋਂ ਵੀ ਕੋਈ ਆਉਂਦਾ ਕਥਾ ਕੀਰਤਨ ਵਾਲਾ, ਰੋਜ਼ ਆਓ, ਮਨ ਨੂੰ ਮਨਾਈਏ। ਅਸੀਂ ਸੰਗਰਾਂਦ ਰੁਸਣਾ ਹੀ ਨਾ ਦਈਏ ਰੋਜ਼। ਜਿਸ ਤਰ੍ਹਾਂ ਅੱਜ ਆਏ ਹੋ ਤੁਸੀਂ, ਮੈਨੂੰ ਪਤਾ ਸੰਗਰਾਂਦ ਮਨਾਉਣਾ ਇੱਕ ਪਵਿੱਤਰ ਦਿਹਾੜਾ, ਅੱਜ ਮੱਥਾ ਟੇਕੀਏ, ਅੱਜ ਰੱਬ ਜ਼ਿਆਦਾ ਸਾਡੀ ਸੁਣਦਾ। ਕਿਉਂ ਅੱਜ ਕੋਈ ਖਾਸ ਦਿਨ ਹੈ? ਸਾਰਾ ਕੁਝ ਪਹਿਲੇ ਵਾਲਾ ਹੀ ਹੈ ਭਾਈ। ਉਹੀ ਹਵਾ, ਉਹੀ ਚੰਦਰਮਾ, ਉਹੀ ਸੂਰਜ, ਉਹੀ ਪਵਨ, ਉਹੀ ਪਾਣੀ, ਸਾਰਾ ਕੁਝ ਉਹੀ ਹੈ। ਸੋਈ ਚੰਦ ਚੜੇ ਸਿਤਾਰੇ, ਸੋਈ ਦੁਨੀਆਂ ਤਪਤਰ, ਸਾਰਾ ਕੁਝ ਕੋਈ ਨਹੀਂ ਹੈ। ਸਤਿਗੁਰ ਪਾਤਸ਼ਾਹ ਕਿਰਪਾ ਕਰਨ, ਸੋਚੀਏ ਸਾਨੂੰ ਗੁਰੂ ਜੀ ਨੇ ਕੀ ਕੁਛ ਬਖਸ਼ਿਸ਼ਾਂ ਕੀਤੀਆਂ ਤੇ ਅਸੀਂ ਉਹ ਬਖਸ਼ਿਸ਼ਾਂ ਤੋਂ ਵਾਂਝੇ ਨਾ ਰਹੀਏ। ਭੁੱਲਾਂ ਦੀ ਖਿਮਾ ਅੰਤ ਸਾਰੀ ਅਸੀਂ ਸੰਦਿੰਦੇ ਹੋਏ ਗੁਰੂ ਫਤਿਹ ਨਾਲ ਸਾਂਝ ਬਣਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।